अठ भरा ते इन्हां दे घर एक ही मंजी ते सारे घंटा घंटा बस होंदे पाइया अंगूर लेइए इदां दा भूंड निकला विच एदा दादा मर गया अच्छा। एदा दादा कवन दे पैसे ने तो चीटा लाख लारता अस्सलामुअलैकुम नाजरीन, मैं साज मिठापुरिया, तुसी देख रहे हो मिठा सोनी ऑफिशियल। नाजरीन, आज जिस इलाके में बैठा, फैसलाबाद का मशहूर इलाका, नाम मैं बाद विच दसांगा। इस इलाके दे विच बहुत ही सीनियर फलकार पैदा होए ने कि जिन्हां दे विच सैरे फहरिस्त उस्ताद नज़ाकत अली खान साहब, उन्होंने वास्ते दुआ केला पाक उन्होंने दर्जात बुलंद करे। उस तो बाद उस्ताद हसन सादिक साहब ते की आर्टिस्ट ने जनाब सखावत नाज साहब, साजन अब्बास साहब, के आर्टिस्टां दी फहरिस्त नहीं है कि इन्ने मशहूर मारूफ आर्टिस्ट इस इलाके ने दिते ने जिन्होंने पाकिस्तान का नाम मशहूर किया और पाकिस्तान का नाम रोशन किया। और उस इलाके अज मैं रोड शो करना है, मैं देखता कि ये बच्चे पाकिस्तान का नाम रोशन करते कि नहीं, अपने इलाके का नाम रोशन करते कि नहीं। तुम सारे ने इस वीडियो में पूरा देखना और अपने जोड़े कमेंट्स के राय देनी कि इस तरह शो तुम कह रहे कि मिठा भाई कंटिन्यू करने चाहिए, जुगतों के शो जोड़े नाजरीन अच्छे अच्छे सैटा में बह के शो हर कोई बंदा कर रहा, लेकिन जो ए गैदरिंग का मज़ा ना, ए जुगतों का मज़ा, सारा नवा टैलेंट कट्ठिया करके उदा एक अपना ही मज़ा। तो आओ आगाज़ करते हैं दोस्तों, बाद मेरे नाल ने एन जुबैर भाई जिन्होंने सारा शो का अरेंज किया और उन्हें अपना एक चैनल भी आनू खुद दसन। सलाम वालेकुम जुबैर भाई। वालेकुम सलाम सर, तबीयत सेहत ठीक है? पहले तो सर अभी तुम्हें खुशामदीद कहते अपने अपने इलाके के पूरी टीम में खुशामदीद कहते हैं। सर बहुत शुक्रिया, तुहाडा बहुत बहुत शुक्रिया कि तुसीं इन्ना अरेंज किया और इन्नी ऑडियंस इकट्ठी की, इन्ने लोग मुहब्बत करने वाले साढ़े तक पहुँचे ने। तुसीं पहले शॉर्ट लफ्ज़ां च अपने चैनल का नाम दसना कि तुसीं चैनल तुहाडा किहड़ा वा? साडा हैगा वा जेड एस टी डिजिटल, उस च भी अही रोड शो वगैरह होंदे ने, फैमिली शो होंदे ने, हर चीज़ वगैरह। दोस्त ना जुबैर भाई बहुत स्ट्रगल करते हैं, बड़ी मेहनत करते हैं और बड़ा अच्छा इन्हां दा चैनल है। नाज़रीन अगर तुहानू अच्छा लगे, कॉन्टेंट अच्छा लगे, काम अच्छा लगे, तुसीं सबसक्राइब जरूर करना। सर सलाम अलैकुम। वालेकुम सलाम। तू चल उहदा दा चैनल आ तेरा की आ? मेरा खोता रेड़ी है, मेरा भी चैनल ही है, नाल ही काम करना भाजी। ये तेरे नाल काम करा चैनल, तेरी रात की शिफ्ट है, दिन की शिफ्ट है? ओदी दोपहर की शिफ्ट है। ये दोपहर की शिफ्ट, रोटी खानी आंदा? रोटी खानी आंदी, काम शाम नहीं, रोटी खानी। एक सेकंड, कल्ला कल्ला आ के सोई जांदा। ते फिर चैनल से दा की सिस्टम होया? बस मेरे ते पेटे पिया होया, मेरा दिमाग बंद कीता होया ने बंदे ने। जुबैर भाई तुसी दो तीन अच्छियां जुगतां करनी, उस तो बाद आपां सारा खिलाड़ा जेड़ा ना, जेड़े तुसी करैक्टर इकट्ठे कीते उहनां को जुगतां लवांगे। दो जुगतां इस बंदे नूं करनियां अच्छियां। ए भाई खुसरा हुंदा ते पुल च भट्टी हो जांदा, पहली तनखा हुंदी ते लैण नहीं देया, कहिंदा मैं नाई जां ते मेरे ते वेला कढ़ाओ। ਲੈ ਵੀ ਐ ਵੀ ਖੁਸਰਾ ਹੁੰਦਾ ਤੇ ਵਾਟਰ ਪੂਲ ਚ ਲੱਗ ਜਾਂਦਾ, ਪੂਰੀ ਵਰਦੀ ਡੋਲਫਿਨ ਵਾਲੀ ਥੱਲੋਂ ਹੀਲ ਪਾਈ ਹੁੰਦੀ। ਬਹੁਤ ਅੱਛੇ ਜੀ, ਵਾਟਰ ਵਾਲੇ ਕੰਨੇ ਕੁੱਟ ਖਾ ਲਈ, ਪਿਛਲੇ ਨੂੰ ਕਹਿੰਦੇ ਬਾਜੀ ਡਬਟਾ ਚੁੱਕ ਲਓ ਸਟੈਂਡ ਚਾਰ। ਭਾਜੀ ਜੁਗਤ ਉਹਨੇ ਕੀਤੀ ਹੈ, ਤੁਸੀਂ ਵੀ ਕਰਨੀ ਹੈ? ਮੈਂ ਕੀਤੀ ਸੀ ਭਾਜੀ, ਹੋਰ ਮੈਂ ਕਿੱਥੋਂ ਸੁੱਟਿਆ ਉੱਥੇ ਕੀ ਕਿਤੇ, ਮੈਂ ਕੋਮੇ ਚ ਵੀ ਤੇਰੀ ਜੁਗਤ ਮੈਨੂੰ ਯਾਦ ਨਹੀਂ। ਅੱਛਾ ਮਿੱਠਾ ਬੁੜੀਆ, ਮਿੱਠਾ ਬੁੜੀਆ ਐਡਾ ਫਿੱਕਾ ਤੇ ਮੱਖੀ ਬਾਈ, ਮੱਖੀ ਨੂੰ ਉਲਟੀਆਂ ਆਈ ਜਾਂਦੀਆਂ। ਅੱਛਾ ਚੀ ਰਹਿ ਵਾ ਜੋ ਅੰਮੀ ਨੇ ਤਿਆਰ ਕਰਕੇ ਭੇਜਿਆ ਮੇਰੇ ਪੁੱਤ ਨੇ ਜੁਗਤਾਂ ਕਰਨ ਲਈ। ਭਾਜੀ ਜੁਗਤ ਕੋਈ ਭੈਣ, ਯਕੀਨ ਮੰਨੋ ਇੱਥੇ ਬੰਦਾ ਬਹਿ ਕੇ ਗੱਲ ਕਰਦਾ ਪਿਆ, ਤੁਸੀਂ ਇਹਦੇ ਘਰ ਚਲੇ ਹੋ ਨਾ ਤੇ ਬੇਰ ਆਏ ਤੇ ਖੁਸ਼ੀ ਨਹੀਂ ਮੁੱਕਦੀ, ਬੱਚੇ ਧਮਾਲਾ ਪਾਉਂਦੇ, ਬੇਰ ਆ ਗਏ, ਬੇਰ ਆ ਗਏ, ਬੇਰ ਆ ਗਏ। ਸਭ ਤੋਂ ਵੱਡੀ ਗੱਲ ਇਹਨਾਂ ਦੇ ਘਰ ਇੱਕ ਵਾਰੀ ਆ ਗਿਆ ਪੀਜ਼ਾ, ਪੀਜ਼ੇ ਦੇ ਉਹ ਡੱਬਾ ਨਹੀਂ ਹੁੰਦਾ, ਇਹਨਾਂ ਨੇ ਉਹ ਵੀ ਲੈਮੀਨੇਸ਼ਨ ਕਰਾ ਕੇ ਸਜਾਇਆ। ਐਡੀ ਐਡੀ ਗੁਰਬਤ ਦੇ ਨਾਲ ਬੰਦੇ ਮਾਰਦੇ ਪਏ, ਇਹਨਾਂ ਦਾ ਮਕਾਨ ਐਡਾ ਛੋਟਾ ਵਾ, ਜਾਂਦਾ ਬੰਦਾ ਥੁੱਕ ਸੇਟੀ ਹੋਣਾ ਤੇ ਪੂਰਾ ਟੱਬਰ ਮਾਰੀ ਜਾਂਦਾ। ਇਹਦਾ ਘਰ ਵੀ ਇੰਨਾ ਛੋਟਾ ਸਾ, ਪੂਰਾ ਟੱਬਰ ਖਲੋ ਕੇ ਸੌਂਦਾ। ਇਹ ਅੱਠ ਭਰਾ ਤੇ ਇਹਨਾਂ ਦੇ ਘਰ ਇੱਕ ਹੀ ਮੰਜੀ ਤੇ ਸਾਰੇ ਘੰਟਾ ਘੰਟਾ ਬਸ ਹੁੰਦੇ ਯਾਰ। ਇਹ ਵੀ ਅੱਠ ਭਰਾ, ਇਹ ਵੀ ਅੱਠ ਭਰਾ ਨਹੀਂ ਐ ਨੂੰ ਉਹਨਾਂ ਵੀ ਇੱਧਰ ਇੱਧਰ ਕਿੱਧਰ ਵੇਖਦੇ ਆ। ਇਹ ਵੀ ਅੱਠ ਭਰਾ, ਹਾਂ ਚਾਰ ਜਣੇ ਇੱਕ ਸਾਈਡ ਨੂੰ ਸੌਂਦੇ, ਚਾਰ ਜਣੇ ਇੱਕ ਸਾਈਡ ਸੈਂਟਰ ਜੱਬਾ ਪਾਇਆ ਹੁੰਦਾ ਲੜਨਾ। ਇਹਦਾ ਇੱਕ ਭਰਾ ਗੋਬਾ ਸੀ, ਕਿੱਥੇ ਕਹਿੰਦਾ ਉਹ ਥੱਲੇ ਪੰਪ ਲਵਾਇਆ।
ਇਦਾਂ ਪੜਾਏ ਕੁੱਬਾ ਵਾ ਉਹਨੂੰ ਚੰਦ ਵੇਖਣ ਲਈ ਤੇ ਨਹਿਰ ਤੇ ਭੇਜ ਦਿੰਦੇ ਆ ਇਹਦਾ ਭਰਾ ਕੁੱਬਾ ਉਹ ਤਾਂ ਟਿੰਡ ਕਰਾਈ ਹੋਈ ਉਹਨੂੰ ਚੰਦ ਵੇਖਣ ਨੂੰ ਨਹਿਰ ਤੇ ਭੇਜਦਾ ਸਿਰ ਤੇ ਸੱਟ ਲਵਾ ਕੇ ਆ ਗਿਆ ਜ਼ੁਬੈਰ ਭਾਈ ਤੁਹਾਡਾ ਬਹੁਤ ਬਹੁਤ ਸ਼ੁਕਰੀਆ ਤੁਹਾਡੀ ਮੁਹੱਬਤ ਦਾ ਹੁਣ ਤੁਸੀਂ ਨਾ ਕਿਸੇ ਹੋਰ ਕਰੈਕਟਰ ਨੂੰ ਭੇਜਣਾ ਜਿਹੜਾ ਮਾਈ ਦੀ ਝੁੱਗੀ ਦਾ ਨਾਮ ਰੋਸ਼ਨ ਕਰੇ ਤੁਹਾਡਾ ਬਹੁਤ ਬਹੁਤ ਸ਼ੁਕਰੀਆ ਯਾਰ ਜ਼ੁਬੈਰ ਭਾਈ ਵਾਸਤੇ ਕਲੈਪ ਯਾਰ ਤੂੰ ਇੱਥੇ ਰਹਿ ਕਰੈਕਟਰ ਇਧਰੋਂ ਚੇਂਜ ਕਰਦਾ ਜ਼ੁਬੈਰ ਭਾਈ ਚਲੇ ਗਏ ਨੇ ਨਵਾਂ ਕਰੈਕਟਰ ਆਇਆ ਵਾ ਦੇਖਦੇ ਹਾਂ ਕੀ ਕਰਦਾ ਅਸਲਾਮ ਵਾਲੇ ਭਾਜੀ ਵਾਲੇਕੁਮ ਸਲਾਮ ਤੁਸੀਂ ਜੁਗਤ ਕਰੋ ਇਹ ਭਾਈ ਦਾ ਘਰ ਐਡਾ ਛੋਟਾ ਨਾਲ ਲਿਆ ਨੇ ਕਿਲੇ ਡੁੱਗਿਆ ਤੇ ਅੱਬੇ ਦੀ ਵੱਖੀ ਚੁਕਾ ਪਰ ਤੁਹਾਡਾ ਨੱਕ ਔਰ ਮੂੰਹ ਇਦਾਂ ਕਿਉਂ ਤੁਹਾਨੂੰ ਸਮੈਲ ਆਉਣ ਰਹੀ ਆ ਨਹੀਂ ਤੇਰੀਆਂ ਮੁਕਸਰ ਜੇ ਮੁੱਛਾਂ ਜਿਵੇਂ ਜਾਲਾ ਨਹੀਂ ਲੱਗਾ ਹੁੰਦਾ ਹੁਣ ਸਾਫ਼ ਕਰਨਾ ਪੈ ਜਾਂਦਾ ਕਦੇ ਅੱਦਾ ਖੈਰ ਭਾਈ ਬਹਿਰੀ ਜਹਾਜ਼ 'ਚ ਬਹਿ ਜਾਂਦਾ ਤੇ ਪਾਇਲਟ ਨੇ ਲੜੀ ਜਾ ਰਿਹਾ ਮੈਂ ਅੱਗੇ ਬਿੱਲ ਨਹੀਂ ਦੇਣਾ ਬਹਿਰੀ ਜਹਾਜ਼ ਪਾਣੀ 'ਚ ਚੱਲਦਾ ਨਾ ਇਹਨਾਂ ਦਾ ਘਰ ਐਡਾ ਵੱਡਾ ਵਾ ਨਹਿਰ 'ਚ ਛਾਲ ਮਾਰੀ ਤੇ ਇਹਨਾਂ ਦੇ ਬੇਸਨ 'ਚ ਜਾ ਕੇ ਡਿੱਗਦਾ ਬੰਦਾ ਨਹਿਰ 'ਚ ਛਾਲ ਮਾਰੀ ਬੇਸਨ ਬਹਿਰੀ ਜਹਾਜ਼ ਬੈਰੀ ਜਹਾਜ਼ 'ਚ ਬਹਿ ਜਾਂਦਾ ਪਾਇਲਟ ਨੂੰ ਕਹੀ ਆ ਰਿਹਾ ਟੂਲ ਪਲਾਜ਼ੇ ਮੈਣ ਦੇਣੇ ਬੈਰੀ ਜਹਾਜ਼ 'ਚ ਕਿਹੜੇ ਟੂਲ ਪਲਾਜ਼ੇ ਹੁੰਦੇ ਆਪਣੇ ਭਰਾ ਕੋਲ ਠਗਾ ਲਈ ਉਹਨੇ ਕਈ ਵਾਰ ਮੈਨੂੰ ਫਲ ਜਿਹਾ ਦੇਖਿਆ ਤੇ ਦੋਵੇਂ ਲੱਤਾਂ ਇੱਕ ਪੁੰਜ 'ਚ ਪਾਈਆਂ ਪੈਣ ਤੁਹਾਡਾ ਮੂੰਹ ਇੱਦਾਂ ਕਹਦੋ ਵੀ ਤੁਹਾਨੂੰ ਡਰ ਲੱਗਣ ਡਿਆ ਵੇ ਬੈਰੀ ਜਹਾਜ਼ 'ਚ ਬਹਿ ਜਾਂਦਾ ਓਏ ਖਿੱਟੇ ਕੀ ਗੱਲ ਹੋਏ ਤੇਰਾ ਆਪਣਾ ਵਾ ਉਹ ਬੈਰੀ ਜਹਾਜ਼ 'ਚ ਬਹਿ ਜਾਂਦਾ ਫਿਰ ਪਹਿਲਾਂ ਲੜਨ ਦਿਆ ਅੱਗੇ 200-300 ਵਾਲੇ ਲੈ ਲਏ ਪਾਣੀ 'ਚ ਕਿਹੜੇ ਪਾਣ ਦੱਸ ਵਾਸ਼ਰੂਮ 'ਚ ਨਹਾਉਣ ਗਿਆ ਤਾਂ ਅੰਦਰੋਂ ਠਾਹ ਦੀ ਆਵਾਜ਼ ਆਈ ਜੀ ਅੰਮੀ ਕਹਿੰਦੀ ਕੀ ਹੋਇਆ ਪੁੱਤ ਕਹਿੰਦਾ ਅੰਮੀ ਸਲਵਾਰ ਡਿੱਗੀ ਆ ਅੰਮੀ ਕਹਿੰਦੀ ਸਲਵਾਰ ਦੀ ਇੰਨੀ ਆਵਾਜ਼ ਨਹੀਂ ਹੁੰਦੀ ਕਹਿੰਦਾ ਅੰਮੀ ਵਿੱਚ ਮੈਂ ਵੀ ਸੱਚੀ ਗੱਲ ਹਾਂ ਬਾਈ ਲੋੜ ਚੱਲ ਜਾਂਦਾ ਯਾਦਗਾਰ ਉੱਥੇ ਲਿਖਿਆ ਹੁੰਦਾ ਪਾਣੀ ਜ਼ਿਆਦਾ ਇਸਤੇਮਾਲ ਕਰਨੇ ਦੋ ਲੋਟੇ ਵੀ ਹੁੰਦਾ ਯਾਰ ਵਾਸ਼ਰੂਮ 'ਤੇ ਲਿਖਿਆ ਹੁੰਦਾ ਫਿਰ ਪਾਇਲਟ 'ਚ ਬਹਿ ਜਾਂਦਾ ਬੈਰੀ ਜਹਾਜ਼ 'ਚ ਬਹਿ ਗਏ ਕੰਡਕਟਰ ਨੂੰ ਕਹੀ ਜਾ ਰਹੇ ਅਗਲੀਆਂ ਸਵਾਰੀਆਂ ਹੋ ਗਈਆਂ ਚੱਕ ਲਈ ਯਾਰ ਮੇਰੇ ਨਾਲ ਚਪੇੜਾ ਮਾਰੋ ਮੈਨੂੰ ਦੱਸਦੇ ਬੈਰੀ ਜਹਾਜ਼ ਦਾ ਕਿਹੜਾ ਕੰਡਕਟਰ ਹੁੰਦਾ ਵਾ ਗੱਡੀ ਨਹੀਂ ਤੋਰਨ ਦਿਆ ਮੈਂ ਅਗਲੀਆਂ ਸਵਾਰੀਆਂ ਅੱਗੇ ਚੱਕ ਲਈ ਉਹ ਬੈਰੀ ਜਹਾਜ਼ ਤੱਕ ਉਹ ਬੱਸ ਦਾ ਕੰਡਕਟਰ ਹੁੰਦਾ ਓਏ ਉਹ ਬਸੀਠਾ ਪਾਈਆ ਅੰਗੂ ਲਈ ਏਦਾਂ ਦਾ ਭੂੰਡ ਨਿਕਲਾ ਵਿੱਚ ਵੈਸੇ ਮੈਨੂੰ ਇਹ ਲੱਗਦਾ ਸੀ ਕਿ ਇੱਦਾਂ ਦਾ ਨਿਕਲਦਾ ਲੇਕਿਨ ਨਹੀਂ ਇੱਦਾਂ ਦਾ ਨਿਕਲਦਾ ਜੁਗਤ ਕਰ ਉਹਨੂੰ ਹੱਸਣਾ ਇਹਦਾ ਦਾਦਾ ਮਰ ਗਿਆ ਇਹਦਾ ਦਾਦਾ ਕਫਨ ਦੇ ਪੈਸੇ ਨੇ ਤਾਂ ਚੂੜਾ ਲੱਖ ਲਾਰਤਾ ਦਾਦਾ ਮਰ ਗਿਆ ਤੇ ਕਬਰ ਕੰਜੂਸ ਬੜੇ ਸੀ ਤੇ ਉਹ ਸਲੇਟ ਨਹੀਂ ਲਵਾਈ ਦੀ ਨਾਮ ਲਿਖਾ ਕੇ ਉਹਦੇ ਪੈਸੇ ਹੈ ਨਹੀਂ ਤੇ ਅੱਧੀਆਂ ਲੱਤਾਂ ਹੀ ਬਾਹਰ ਕਢਾ ਦਿੱਤੀ ਪੈਨ ਤੁਹਾਡਾ ਮੂੰਹ ਇਦਾਂ ਕਿਉਂ ਮੈਂ ਤੁਸੀਂ ਢੁੱਡ ਮਾਰਨ ਲੱਗੇ ਮੈਨੂੰ ਇਹਦੇ ਰਿਸ਼ਤੇਦਾਰ ਮਰ ਗਿਆ ਕੋਈ ਤੇ ਲੰਗੜਾ ਸੀ ਉਹ ਜਾਏ ਤੇ ਲੇਟ ਹੋ ਗਿਆ ਤਾਂ ਭਜਦਾ ਭਜਦਾ ਆ ਰਿਹਾ ਅਗਲਿਆਂ ਨੂੰ ਕੁੱਟਿਆ ਕਹਿੰਦਾ ਤੂੰ ਡਾਂਸ ਕਰਦਾ ਆ ਰਿਹਾ ਮੇਰਾ ਅੱਬਾ ਮਰ ਗਿਆ ਇਹਨੇ ਹੁਣ ਉੱਠਣਾ ਹੀ ਉੱਠਣ ਨਹੀਂ ਦੇਣਾ ਲਓ ਜੀ ਨਾਜ਼ਰੀਨ ਭਾਜੀ ਦਾ ਬਹੁਤ ਬਹੁਤ ਸ਼ੁਕਰੀਆ ਪੰਨ ਥੈਂਕ ਯੂ ਲਵ ਯੂ ਯਾਰ ਖੈਰ ਹੋਵੇ ਤੇ ਜੀ ਭਾਜੀ ਇਹ ਵੀ ਭਾਜੀ ਕਸਾਈ ਹੁੰਦਾ ਇਹਨੇ ਕਸਾਈ ਦਾ ਕੰਮ ਸ਼ੁਰੂ ਕਰ ਲਿਆ ਗੋਸ਼ ਦਾ ਅੱਛਾ ਜੀ ਇੱਕ ਗਾਹਕ ਇੱਕ ਵਾਰ ਕਹਿੰਦਾ ਅੱਧਾ ਕਿਲੋ ਕੀਮਾ ਕਰ ਦਿਓ ਹੱਥ ਦਾ ਇਹਨੇ ਆਪਣੇ ਹੱਥ ਦਾ ਕਰਤਾ ਅਗਲੇ ਦਾ ਦਿਲ ਘਬਰਾ ਗਿਆ ਤੇ ਉਹਨੂੰ ਕਹਿਣ ਦਿਆ ਨੌ ਪਾਣੇ ਕੇ ਲੈਣ ਦਾ ਨੌ ਪਾਣੇ ਕੇ ਜੀ ਭਾਜੀ ਸਹੀ ਹੁੰਦਾ ਤੇ ਭਾਈ ਕੋ ਕੀਮਾ ਲੈਣ ਆ ਜਾਂਦਾ ਕਹਿੰਦਾ ਅੱਧਾ ਕਿਲੋ ਕੀਮਾ ਤੇ ਬਰੀਕ ਬਰੀਕ ਕਰਦੀ ਬਾਹਰੋਂ ਬਜਰੀ ਚੱਕ ਕੇ ਪਾ ਦਿੰਦਾ ਕਹਿੰਦਾ ਤਾਂ ਬੰਦਾ ਵੀ ਕਸਾਈ ਕੋ ਜਾਂਦਾ ਜਾ ਕਹਿੰਦਾ ਅੱਧਾ ਕਿਲੋ ਕੀਮਾ ਦੇ ਦੇਵੇ ਤੇ ਉੱਥੇ ਫੱਟੇ ਦਾ ਵੀ ਸਿਰੀ ਬੋਲ ਪਈ ਧਾਰ ਨਾ ਦੇਣਾ ਹਾਂ ਲਓ ਜੀ ਬਹੁਤ ਬਹੁਤ ਜ਼ਿਆਦਾ ਤਾੜੀਆਂ ਇਸ ਭਰਾ ਵਾਸਤੇ ਹਲੇ ਨਾ ਲਾਣਾ ਹਲੇ ਨਾ ਲਾਇਓ ਬਾਜ ਲਓ ਇਹ ਡੀ ਟੈਪ ਦਾ ਕਟੱਪਾ ਹੈਗਾ ਨਹੀਂ ਜ਼ਰਾ ਦੋਸਤ ਨਾ ਜ਼ਰਾ ਫੋਮ 'ਚ ਆ ਰਿਹਾ ਆਸਤਾ ਆਸਤਾ ਐ ਮੈਨੂੰ ਝੂਠਿਆ ਨਾ ਪੁਆ ਦੀ ਇਹਦਾ ਬੈਲੈਂਸ ਹੋਣ ਵਾਲਾ ਹੈ ਇਹਦਾ ਬੈਲੈਂਸ ਹੋਣ ਵਾਲਾ ਹੁਣ ਕਰਦੇ ਨੇ ਕਿੰਨੇ ਦਾ ਕਰਨਾ ਨਹੀਂ ਲੰਗੜਾ ਦੂਜੀ ਵੀ ਲਾਣੀ ਪਾਣੀ ਹੈ ਲੰਗੜਾ ਵਾ ਨਾ ਯਾਰ ਇਦਾਂ ਨਾ ਕਹਿ ਤੇਰੀ ਮਿਹਰਬਾਨੀ ਤੇ ਭਾਈ ਸਾਈਕਲ ਦੀ ਬ੍ਰੇਕ ਫੜ ਕੇ ਡਾਂਸ ਕਰ ਰਿਹਾ ਮੈਂ ਕੀ ਗੱਲ ਕਹਿੰਦਾ ਬ੍ਰੇਕ ਡਾਂਸ ਇਹਦੇ ਕੋ ਵੀ ਇੱਕ ਬੰਦਾ ਮੋਟਰਸਾਈਕਲ ਕੰਮ ਕਰਾਉਣ ਆਇਆ ਕਹਿੰਦਾ ਬ੍ਰੇਕ ਕਰ ਲੈਣਾ ਕਹਿੰਦਾ ਹਾਂਜੀ ਇਹ ਜਰਾ ਲੈ ਗਿਆ ਤੇ ਉੱਥੇ ਜਾ ਕੇ ਇਹਨੂੰ ਰਸਤਾ ਭੁੱਲ ਗਿਆ ਉਹਨਾਂ ਨੇ ਤਾਂ ਮੂੰਹ ਦੇਖਿਆ ਇਹਨੂੰ ਮੱਕੂਆਂ ਨੇ ਛੱਡਿਆ
ਵੀ ਸਹਿਮਦਾ ਸੀ ਤੇ ਟੋਇਆ ਹੀ ਕੱਢੀ ਯਾਰ ਮੈਂ ਕਿ ਖੈਰ ਕਹਿੰਦਾ ਤੈਨੂੰ ਨਹੀਂ ਪਤਾ ਮੇਰੀਆਂ ਸੋਚਾਂ ਬਹੁਤ ਹੁੰਦੀਆਂ ਆਹਾ ਲਓ ਨਾਜ਼ਰੀਨ ਦੋਨਾਂ ਲੋ ਮੇਰੇ ਲੋ ਮਾਜ਼ਰਤ ਆ ਭਾਜੀ ਮੈਂ ਮਾਫੀ ਚਾਹੁੰਦਾ ਕਿ ਮੈਂ ਜੋ ਉਮੀਦ ਰੱਖੀ ਸੀ ਨਾ ਉਹ ਨਹੀਂ ਨਿਕਲ ਪਾਈ ਲੇਕਿਨ ਫਿਰ ਵੀ ਟਾਵੀ ਟਾਵੀ ਤਾੜੀ ਵੱਜੇ ਬਸ ਲਓ ਸਰ ਬਹੁਤ ਸ਼ੁਕਰੀਆ ਤੁਹਾਡਾ ਤੁਸੀਂ ਮੇਰਾ ਸੋਹਣਾ ਮਾਣ ਤੋੜਿਆ ਤੁਸੀਂ ਮੈਨੂੰ ਸੋਹਣਾ ਬਿਸਤ ਕਰਾਇਆ ਭਾਜੀ ਤੁਸੀਂ ਵੀ ਉੱਠੋ ਤੁਸੀਂ ਕੀ ਕਿਹਾ ਸੀਗਾ ਰੋਲ ਕੇ ਰੱਖ ਦੇਾਂਗੇ ਉਹ ਕਿਹਾ ਸੀ ਨਾ ਆਤਮਾ ਰੋਲ ਦੇਾਂਗੇ ਉਹ ਕਿਹਾ ਸੀ ਨਾ ਸਰ ਬਹੁਤ ਸ਼ੁਕਰੀਆ ਲਓ ਨਾਜ਼ਰੀਨ ਦੋਨੋਂ ਕੈਰੈਕਟਰ ਚੇਂਜ ਹੋਏ ਨੇ ਤੇ ਉਮੀਦ ਕਰਦਾ ਕਿ ਉਹਨਾਂ ਨਾਲ ਵੀ ਅੱਛੀਆਂ ਜੁਗਤਾਂ ਕਰਨਗੇ ਔਰ ਸਾਰੇ ਨਾਜ਼ਰੀਨ ਨੂੰ ਹਾਜ਼ਰੀ ਨੂੰ ਸਭ ਨੂੰ ਮਜ਼ਾ ਆਏਗਾ ਅਸਲਾਮ ਅਲੈਕਮ ਭਾਈ ਜਾਨ ਕੀ ਗੱਲ ਮੈਂ ਸਪੈਸ਼ਲ ਟਾਫੀ ਬਣਾਉਣੇ ਤੁਹਾਨੂੰ ਮੈਨੂੰ ਪੰਜ ਚਾਕਲੇਟ ਲੱਗੀ ਜਾਂਦੀ ਵੈਸੇ ਜਿੱਦਾਂ ਤੇਰਾ ਨੈਨ ਨਕਸ਼ਾ ਨਾ ਜਿੱਦਾਂ ਤੇਰਾ ਰੰਗ ਆ ਤੈਨੂੰ ਇਹੀ ਚਾਕਲੇਟ ਲੱਗਣੀ ਚਾਹੀਦੀ ਹੈ ਨਹੀਂ ਤਾਂ ਸਹੀ ਏਡੀ ਕਾਲੀ ਹੁੰਦੀ ਚਾਕਲੇਟ ਤੁਹਾਡੇ ਤਾਂ ਦੂਜੇ ਨੀਵੇਂ ਕਿਉਂ ਕੀ ਗੱਲ ਆ ਪੁਲ ਤੇ ਪੈਦਾਇਸ਼ ਹੋਈ ਸੀ ਹੁਣ ਅੱਗੇ ਕੋ ਮੈਚ ਜੁਗਤ ਕਰਾਂ ਕਿ ਰਹਿਣ ਦਵਾਂ ਨਹੀਂ ਨਹੀਂ ਭਾਂ ਤੁਸੀਂ ਕਰ ਸਕਦੇ ਵਾ ਇਹਨਾਂ ਨੂੰ ਕੋਈ ਨਹੀਂ ਕਰਨੀ ਨਹੀਂ ਇਹ ਹੈ ਕੀ ਹੈ ਵੈਸੇ ਉਹ ਮੈਂ ਕਾ ਭਾਈ ਹੋਰ ਮੈਂ ਤੈਨੂੰ ਦਮ ਕਰਨ ਵਾਸਤੇ ਦਿੱਤਾ ਵਾ ਭਾਜੀ ਕੋਈ ਜੁਗਤ ਕਰਨੀ ਮੈਨੂੰ ਕਰਦੇ ਜੀ ਇਹਨੂੰ ਕਰਦੇ ਆਪਣਾ ਤੁਹਾਡੇ ਕੈਮਰੇ ਦੇ ਸਾਹਮਣੇ ਹੇਅਰ ਸਟਾਈਲ ਸਹੀ ਕਰ ਸਕਦੇ ਕਰ ਸਕਦਾ ਬਿਲਕੁਲ ਕਰ ਸਕਦਾ ਸ਼ੀਸ਼ਾ ਤੇ ਲੱਗਾ ਨਹੀਂ ਵਿੱਚ ਭਾਜੀ ਆ ਘੜੀ ਚੱਲਦੀ ਤੁਹਾਡੇ ਕੋਲ ਬਿਲਕੁਲ ਚੱਲਦੀ ਭਾਜੀ ਇੱਥੇ ਸਫ਼ਰ ਕਰਨਾ ਤੁਸੀਂ ਟਿੱਕੀ ਕਿਉਂ ਇੱਥੇ ਸੌਰੀ ਭਾਜੀ ਸੌਰੀ ਯਾਰ ਭਾਈ ਜੁਗਤ ਕਰਨੀ ਭਾਈ ਭਾਈ ਹੁਣੀ ਕੰਟੰਪਾ ਵਾ ਤੇ ਨਾਲ ਬਾਸਾ ਦੇ ਵੀ ਠੇਕੇ ਨੇ ਕੰਟੰਪਾ ਨਹੀਂ ਕਟੱਪਾ ਭਾਜੀ ਤੁਹਾਨੂੰ ਜੁਗਤਾਂ ਕਰਨ ਰਿਹਾ ਤੁਸੀਂ ਮੈਨੂੰ ਕਰੀ ਜਾਣਦੇ ਆ ਭਾਈ ਉਹਨਾਂ ਨੇ ਵੀ ਦੱਸਿਆ ਕਿਸੇ ਨੇ ਵੀ ਕੰਜਰਾ ਘਰ ਅੱਗ ਲੱਗੀ ਤੇ ਕਹਿੰਦੇ ਅੱਗੇ ਵੇਖੋ ਮੇਰੇ ਕੱਪੜੇ ਤੇ ਨਹੀਂ ਸੜ ਗਏ ਯਾਰ ਕੰਜਰਾ ਘਰ ਪੁਰਾਣੇ ਦੌਰ ਦਾ ਨਾਈ ਆ ਤੇ ਪੂਰੀ ਫਲੈਕਸ ਲਵਾਈ ਆ ਕੋਈ ਹੇਅਰ ਸਟਾਈਲ ਨਹੀਂ ਹੈ ਉੱਥੇ ਤੇ ਵਿੱਚੋਂ ਕੰਜਾ ਤੇ ਸਾਈਡਾਂ ਤੇ ਕੱਲੇ ਵਾਲ ਨਹੀਂ ਕੱਚੀ ਆ ਐ ਲੈ ਆਡੀਅੰਸ ਨੇ ਫੈਸਲਾ ਕਰਤਾ ਵਾ ਭਾਜੀ ਉਹਨੇ ਕਿੱਡੀ ਫਿੱਕੀ ਤੁਹਾਨੂੰ ਜੁਗਤ ਕੀਤੀ ਆ ਭਾਜੀ ਕੀ ਹੋਇਆ ਗਰਮੀ ਬਹੁਤ ਹੈ ਕਿਤੇ ਤੇ ਇਹ ਸਾਫਾ ਯੂਨਸ ਫੈਨ ਵਾਲਿਆਂ ਦਾ ਵਾ ਲੁੱਡੋ ਦਾ ਸੱਪ ਬਿਲਕੁਲ ਬਣ ਰਿਹਾ ਅਗਰ ਇੱਥੇ ਰੱਖੇ ਮੂੰਹ ਵੀ ਨਜ਼ਰ ਆ ਰਿਹਾ ਸੱਪ ਦਾ ਕੀ ਬਾਤ ਹੈ ਇਹਨੂੰ ਜੁਗਤ ਕਰਨੀ ਉਹ ਜਿਹੜਾ ਆਜ਼ਾਦ ਹੋ ਗਿਆ ਤੇਰੇ ਲੋ ਉਹ ਭਾਈ ਉਹਨਾਂ ਨੂੰ ਰਹਿਣ ਦੇ ਬਾਕੀ ਆ ਮਜ਼ਾ ਆ ਰਿਹਾ ਮੈਨੂੰ ਯਾਰ ਤੇਰਾ ਸਾਫਾ ਵਿੱਚ ਨਹੀਂ ਆਉਣਾ ਕਿਉਂ ਨਹੀਂ ਸਮਝਦੇ ਗੱਲ ਫਿਰ ਕੀ ਆਉਣਾ ਪ੍ਰਾਹੁਣੇ ਆਉਣੇ ਕੈਮਰੇ ਦੇ ਪ੍ਰਾਹੁਣੇ ਹੀ ਆਉਣੇ ਕੈਮਰੇ ਦੇ ਵਿੱਚ ਕਾਂ ਜੋ ਬੋਲਣ ਡਿਆ ਵਾ ਵੇਖ ਕੀਨ ਮੈਨੂੰ ਇਦਾਂ ਲੱਗ ਰਿਹਾ ਥੱਕਿਆ ਬੈਠਾ ਗੱਡਰ ਛੱਡ ਗਏ ਆ ਅੱਛਾ ਆਪਾਂ ਇਹਨਾਂ ਦੇ ਵੀ ਪੈਰਾਂ ਤੋਂ ਲੈ ਕੇ ਸਿਰ ਤੱਕ ਚੈੱਕ ਕਰ ਲਓ ਐ ਨਹੀਂ ਲੱਗਦਾ ਦੂਰੋਂ ਗੁੰਡੀ ਲਾਈ ਆ ਦੂਰੋਂ ਗੁੰਡੀ ਲਾਈ ਆ ਯਾਰ ਇਦਾਂ ਇਹਨੂੰ ਕੋਈ ਜੁਗਤ ਕਰ ਤੁਸੀਂ ਦੱਸੋ ਤੁਹਾਡੇ ਸ਼ੋਅ ਦੇ ਡਿਮਾਂਡ ਨਾਲ ਕਿਹੜੀ ਕਿਸ ਹਿਸਾਬ ਦੀ ਜੁਗਤ ਹੋਣੀ ਚਾਹੀਦੀ ਫਿਰ ਉਸ ਤਰ੍ਹਾਂ ਤੂੰ ਵਲਗਰ ਗੱਲ ਨਹੀਂ ਕਰਨੀ ਗੰਦੀ ਜੁਗਤ ਨਹੀਂ ਕਰਨੀ ਇਸ ਬੱਚੇ ਨੂੰ ਕਰ ਲੈ ਮੈਨੂੰ ਕਰ ਲੈ ਜਿੰਨੀ ਮਰਜ਼ੀ ਨਾਲ ਤੇ ਚਲੇ ਚਲੀਏ ਫਿਰ ਧੋ ਧੋ ਕੇ ਕਰੀਏ ਇਹ ਆਪਣੀ ਬਰਾਦਰੀ 'ਚ ਸਭ ਤੋਂ ਬਹਾਦਰ ਹੈ ਸਾਰਿਆਂ ਨਾਲ ਡੂੰਘੇ ਗੱਟਰ 'ਚ ਉਤਰਦਾ ਜੀ ਵੈਸੇ ਇਸ ਗੱਲ ਦਾ ਕੀ ਫਾਇਦਾ ਸੀ ਤੈਨੂੰ ਦੱਸ ਬਸ ਬੋਟ ਕੇ ਫਟੀਆਂ ਸੀ ਇਹਨਾਂ ਨੇ ਇੰਜ ਲੈਂਦੇ ਜਿੱਲੇ ਲੈਪਟਾਪ ਚੱਕਿਆ ਸੁਬਾ ਇਹਨੇ ਬੈਗ ਪਾਇਆ ਨਾਲ ਪਿੱਛੋਂ ਤਵੇ ਦੀ ਮੁੱਠ ਬਾਹਰ ਆਈ ਔਰ ਆਪਣੀਆਂ ਫਟੀਆਂ ਤੇ ਟੈਂਪਰ ਗਲਾਸ ਲਗਾ ਕੇ ਤੇ ਕੱਸ ਜਾਂਦੀਆਂ ਵਾ ਬਹਿਰ 'ਚ ਬੱਚੇ ਨਹਾਉਂਦੇ ਤੇ ਉਹਨਾਂ ਨੂੰ ਕਹਿ ਰਿਹਾ ਬਾਹਰ ਨਿਕਲੋ ਮੈਂ ਤਾਲਾ ਲਾਣਾ ਇਹ ਭਾਣ ਉਹਨਾਂ ਦੇ ਵੀ ਘਰ ਕਿਸੇ ਨੇ ਦੱਸਿਆ ਛਵਾਰੇ ਗਰਮ ਹੁੰਦੇ ਨਾਲ ਰਜ਼ਾਈਆਂ ਵੇਚ ਕੇ ਉਹ ਲੈਣ ਚਾਰਾਂ ਜੁਗਤਾਂ ਦੀ ਇੱਕੋ ਫਾਈਨਲ ਗੱਲ ਉਹਨੇ ਕੀਤੀ ਆ ਇਹਨਾਂ ਦਾ ਸਾਰਾ ਖਾਨਦਾਨ ਡਾਂਸਰ ਇਹਨਾਂ ਘਰ ਜਾ ਕੇ ਬੂਹਾ ਹਟ ਗਿਆ ਮੈਂ ਕਹਿੰਦੀ ਉਮਰ ਕਿੱਥੇ ਇਹਦੀ ਅੰਮੀ ਐਂ ਕਰਕੇ ਕਹਿੰਦੀ ਹੋ ਗਿਆ ਯਾਰ ਕਲੈਬ ਖੋਲ ਕੇ ਇਹ ਜਹਾਜ਼ ਦੇ ਵਿੱਚ ਬੈਠਾ ਇੱਕ ਮਿੰਟ ਉਹ ਤੂੰ ਕਿੱਥੇ ਗਿਆ ਸੀ ਤੂੰ ਦੱਸ ਇੱਥੇ ਸੀ ਹੈ ਇੱਥੇ ਸੀ ਆਂਟੀ ਝੂਠ ਬੋਲਦੇ ਸੀ ਆਪਾਂ ਉਹਨਾਂ ਦੀ ਦਾਦੀ ਮਰ ਗਈ ਤੇ ਮੈਂ 9ਵੇਂ ਤੇ ਅਫਸੋਸ ਕਰਨ ਗਿਆ ਤੇ ਅੱਲਾ ਵੱਲੋਂ ਬੈਠੇ ਮੈਚ ਵੇਖ ਰਹੇ ਸੀ ਤਿੰਨ ਕਿਸ ਪਹਿਲੇ ਲੰਘ ਗਏ ਤੇ ਮੈਂ ਐਂਡ ਤੇ ਜਾ ਕੇ ਪੁੱਛਿਆ ਮੈਂ ਕਿਹਾ ਭਾਈ ਨੇ ਕਿੱਦਾਂ ਮੇਰੀ ਇਹਨਾਂ ਪਹਿਲੀਆਂ ਪੰਜਾਂ 'ਚ ਮਰ ਗਈ ਫੂਡ ਪਾਂਡਾ ਹੀ ਲੱਗ ਗਿਆ ਤੇ ਸਲਾਬ ਦੇ ਦਿਨ ਆਏ ਤੇ ਉਸੇ ਡੱਬੇ 'ਚ ਚੰਦਾ ਇਕੱਠਾ ਕਰ ਰਹੇ ਆ ਸੁਪਰਮੈਨ ਸੀਗਾ ਤੇ ਕਟਿੰਗ ਵਾਲੀ ਦੁਕਾਨ ਵੀ ਸੀ ਉਹ ਹੀ 4000 ਅੱਗੇ ਪਾ ਕਟਿੰਗਾਂ ਕਰ ਰਹੇ ਆ ਭਾਈ ਨੇ ਪਰ ਡੱਬੇ ਵਾਲੀ ਗੱਲ ਕੀਤੀ ਡੱਬੇ ਵਾਲੀ ਇਹ ਵੀ ਭਾਈ ਪੀਜ਼ਾ ਡਿਲੀਵਰੀ ਬੋਏ ਹੁੰਦਾ ਔਰ ਪਿੱਛੇ ਡੱਬਾ ਵਾਲੀ ਪਾਇਆ ਹੁੰਦਾ ਉੱਤੇ ਉਰਸ ਦੀਆਂ ਫਲੈਕਸਾਂ ਲਾਈਆਂ ਭਰਾ ਜਹਾਜ਼ 'ਚ ਬਹਿ ਗਿਆ ਤੇ ਉਸ ਨੂੰ ਪੁੱਟ ਕਰਦੀ ਉਹ ਆ ਕਹਿੰਦੀ ਆਪਣੀਆਂ ਆਪਣੀਆਂ ਬੈਲਟਾਂ ਬੰਨ ਉੱਠ ਕੇ ਕਹਿੰਦਾ ਦੇ ਲੈ ਬਣਾ ਲਾ ਬੰਦੇ ਇਹਦਾ ਨਿੱਕਾ ਭਰਾ ਬੋਨਾ ਸੀਗਾ ਤੇ ਉਹਨੂੰ ਬਦਮਾਸ਼ੀ ਦਾ ਬੜਾ ਸ਼ੌਕ ਸੀ
वो चार के दिन उन्हें बदमाशी की, पंजवीं के दिन इन्होंने अंबी ने उन्होंने तवे ना कुटिया। बाबा जी रोटी वाला पौना बन के बदमाशी कर रहे हैं ये वो मूँह है जिन्होंने सुबह सुबह उठ के माइया कहें छड़ के मूँह लगने दो दिन बाद ही कट दिता गाना गाई आ रहा बुकल दे विच चोर अदब करना जे सामने कोई बुरा बैठा हो फिर नहीं अदब करना और एडा बुरा बैठा हो बिल्कुल नहीं करना। नाम क्या आपका? उमर। उमर बेटा आप पढ़ते हो कौन सी क्लास में? घबराना नहीं है दो चुगत कर फिर मैं मेरा पुत्र तुम आप ठावगा आप इस काम च नहीं पैना जुगत कर जरा भाई जो होया ना तो पूरे इलाके च लान होने लग गया जरा जी गल का खतरा सी हो गया लो नाजरीन तुहाडी मुहब्बत दा तुहाडे प्यार दा बहुत बहुत शुक्रिया। देखते रहो मिठा सोनी ऑफिशियल नाले माई दी चुगी वाले ऐ जिहड़ा जुबैर भाई ने सारे दोस्तों ने इस्तेमाल किया लव यू गॉड ब्लैस यू इनशाला नैक्सट भी इतने चक्कर लावांगे और सारे दोस्तों अगर रिक्वेस्ट है कि यार जदों भी कितने शो होवे कोई भी आर्टिस्ट आवे कोई भी फनकार आवे उहदी हौसला अफजाई करनी है तो शोर घट करना वा पाकिस्तान जिंदाबाद लव यू ऑल। लो सर बहुत शुक्रिया तुहाडा।